ਸਾਡੀਆਂ ਭੈਣਾਂ ਅਧਿਆਪਕਾਂ ਨਾਲ ਤਸੱਦਦ ਕੀਤੇ ਆ। ਦੇਖ ਲਓ ਉਹਨਾਂ ਦੀਆਂ ਚੁੰਨੀਆਂ, ਉਹਨਾਂ ਦੇ ਕੱਪੜੇ ਪਾੜ ਦਿੱਤੇ ਗਏ ਨੇ। ਸਿਰਫ 5000 ਰੁਪਏ ਕੇ ਸਭ ਤੋਂ ਵੱਧ ਕੰਮ ਲਿਆ ਜਾਂਦਾ ਸਕੂਲਾਂ ਦੇ ਵਿੱਚ, ਜਿੱਥੇ ਕਰਨਾ ਕੱਚੇ ਦੇ ਆਪਾਂ ਕੰਮ ਕਰਨਗੇ, ਕੋਈ ਸਰਵੇ ਕਰਨੇ ਕੱਚੇ ਦੇ ਆਪਾਂ ਕਰਨਗੇ, ਜੋ ਪੈਸੇ ਲੈਣੇ ਫਿਰ ਸਾਡੇ ਵਿੱਚ ਐਲੀਜੀਬਿਲਟੀ ਹੈ ਨਹੀਂ ਗੀ। मीटिंग दी गई सर, रद्द की गई, जिस रोज में पिछे पंजाब सरकार ने रोका लाइया सी, असी तोड़ के आए हैं। अरे डंडे नहीं, इन्हां कोलों गोलियां चाहते हैं, इन्हां को हटे गोलियां मारो। अध्यापक दिवस इस तरह का होंगे जेड़ा आज कैप्टन सरकार मना रही है, इस तरह की इज्जत कर रही है अध्यापक। इन्हां किसे नूं शर्म है नहीं कि कोई लेडीज आ किस तरह या जेंट्स ने कोई शर्म नहीं की। देखो ये क्या हाल कर रही है पंजाब सरकार, इनके इतना गंदा प्रशासन, और जो कैप्टन है वो वहाँ बैठा दिल्ली बैठा क्या कर रहा है, यहाँ पंजाब के लोगों से आके बात कर। आज इन्होंने इतनी शर्मनाक हरकत की थी, गंदे प्रशासन ने साढ़े लाठीचार्ज भी किया है, साढ़े पानी की पछाड़ा भी मारी है, साढ़े कपड़े भी पाड़े गए हैं। साडे कच्चे अध्यापक यूनियन वालों सीएम वालों सानू मीटिंग दी गई सी, रद्द की गई, जिस रोज में पिछे पंजाब सरकार ने रोक लाइया सी, असी तोड़ के आए हैं। तो अगे आ होर रोक लाइया ने, जिवें साढ़े किसान बापूआं ने रोक तोड़िया ने, छड़दे ये रोक भी नहीं प्रशासन, चाहे घोड़े वाली पुलिस ले आई, चाहे इन्होंने बॉर्डर कैनर से पुलिस वाले चढ़ाते साढ़े तोपा मारन खातर, पर चाहे सानू इन्हां दो हाथ उत्थे ना करना पवे जाके, चाहे इन्हें पुलिस वाले ने उत्थे ना लड़ना पवे, बॉर्डर कैनर के मूँह अज भी मोड़ांगे, अगे भी मोड़िया तो मोड़ते रहेंगे, चाहे दूजा दे दो गुणा प्रशासन अगे लिया आना। इन्होंने घोड़े लाए आ टेढ़े करके, आह टिप्पर पर लाए आ भी अगे ना निकलन, पर असी पिछे नहीं हटांगे, आपदियां जाना कुर्बान कर देंगे। पिछले 18 सालों तो असी ननगुनिया दरां ते काम करदे आए हां, ते प्रशासन साढ़े तों मीटिंग दे के मुकरिया गा, इस करके असी आपदा जाना वार देंगे, पर हम पिछे नहीं हटांगे। सिर्फ 5000 रुपया के सब तों वध काम लिया जांदा स्कूलों के, जिथे करना कच्चे दे आपां काम करनगे, कोई सर्वे करने कच्चे दे आपां करनगे, जो पैसे लेने फिर साडे विच एलिजिबिलिटी है नहीं गी। अज पुलिस प्रशासन वालों बैरीकेड से बहुत ही साडियां भैणां अध्यापकां नाल तसद्दद कीते आ। देख लो उन्हां दी चुन्नियां, उन्हां दे कपड़े पाड़ दिते गए ने। पुलिस प्रशासन दा रवैया सी बहुत ही घटिया ते शर्मनाक सी। सानू दसदिआं नू शर्म आउंदी है, साडे कई भैणां दे लत्तां ते सट्टां बज्जियां ने, कईआं दे सिर च ते छट्टां बज्जियां ने। असी अजिहियां पुलिस दीआं घटिया हरकतां ने जिहड़ियां उह दस नहीं सकदे। पुलिस प्रशासन वल्लों बहुत, देखो लखां अध्यापकां दीआं चुन्नियां कपड़े पाड़े गए ने, इन्ने ज़्यादा तशद्दद कीते गए ने कि असी बयान भी नहीं कर सकते। इन्नी घटिया ते गंदी सरकार, साढ़े देश का सिस्टम देख लो, एक जिहड़ा सिक्ख्या देने वाला टीचर दे नाल किहो जिहा व्यवहार किया जाता है। बाकी कुछ लेडीज अध्यापकों नूं असी हस्पताल दे विच भर्ती किया गया, ऐसा एक शिक्षक दे नाल ऐसा रवैया किसी देश विच नहीं किया जाता, अजिहा रवैया साढ़े पंजाब दे विच किया गया। दूजे देशों दे विच तुसीं उत्थे दा संविधान पढ़ के देख लो, टीचर की किन्नी इज्जत की जाती है। आ देख लो इन्हां नूं डंडियां दे नाल कुट्टिया गया है। मैं इन्नियां घटिया हरकतां इन्हां दे प्रशासन दीआं मैं बयान नहीं कर सकता। बाकी आ साडियां भैणां नूं पुछ लो नाल बैठियां ने।
ਅਸੀਂ ਸਰਕਾਰ ਤੋਂ 18 ਸਾਲ ਦੇ ਸਤਾਏ ਹੋਏ ਹਾਂ ਵੀਰ ਜੀ। ਅੱਜ ਬਹੁਤ ਹੀ ਬੁਰੀ ਹਾਲਤ ਕੀਤੀ ਹੈ, ਜਿਹੜਾ ਇਹਨਾਂ ਨੇ ਜ਼ੋਰ ਲਾਉਣਾ ਸੀ ਲਾ ਤਾ, ਪਰ ਪਿੱਛੇ ਅਸੀਂ ਵੀ ਨਹੀਂ ਹਟਣ ਵਾਲੇ। ਜਾਨਾਂ ਸਿਰ 'ਤੇ ਰੱਖ ਤਲੀ 'ਤੇ ਰੱਖ ਕੇ ਆਏ ਹਾਂ ਅਸੀਂ, ਪਿੱਛੇ ਨਹੀਂ ਹਟਣ ਵਾਲੇ। ਇਹ ਸਰਕਾਰ ਆਪਦੇ ਪੱਲੇ ਪਾਲੇਗਾ। ਇਸ ਤਰ੍ਹਾਂ ਦਾ ਮਨਾਇਆ ਜਾਂਦਾ ਜੀ? ਕਿਉਂ ਮਨਾਇਆ ਜਾਂਦਾ ਅਧਿਆਪਕ ਦਿਵਸ ਜੀ? ਫਿਰ ਮੰਤਰੀ ਦਿਵਸ ਕਿਉਂ ਨਾ ਮਨਾਇਆ ਜਾਵੇ? ਪੁਲਿਸ ਵਾਲਾ ਦਿਵਸ ਕਿਉਂ ਨਾ ਮਨਾਇਆ ਜਾਵੇ? ਅਧਿਆਪਕ ਦਿਵਸ ਇਸ ਤਰ੍ਹਾਂ ਦਾ ਹੁੰਦਾ ਜਿਹੜਾ ਅੱਜ ਕੈਪਟਨ ਸਰਕਾਰ ਮਨਾ ਰਹੀ ਆ, ਇਸ ਤਰ੍ਹਾਂ ਦੀ ਇੱਜ਼ਤ ਕਰ ਰਹੀ ਆ ਅਧਿਆਪਕਾਂ ਦੀ। ਕੋਈ ਵੀ ਦਿਵਸ ਨਹੀਂ ਮਨਾਇਆ ਜਾਂਦਾ, ਸਿਰਫ ਅਧਿਆਪਕ ਦਿਵਸ ਮਨਾਇਆ ਜਾਂਦਾ, ਕਿਉਂਕਿ ਅਧਿਆਪਕ ਹੀ ਸਭ ਨੂੰ ਇਸ ਜਗ੍ਹਾ 'ਤੇ ਲਿਆ ਕੇ ਠਲਦਾ, ਅਫਸਰ ਬਣਾਉਂਦਾ, ਮੰਤਰੀ ਬਣਾਉਂਦਾ, ਕੁਛ ਵੀ ਅਫਸਰ ਬਣਦਾ ਇੱਕ ਅਧਿਆਪਕ ਤੋਂ ਹੀ ਬਣਿਆ ਜਾਂਦਾ। ਪਰ ਅੱਜ ਅਧਿਆਪਕਾਂ ਦਾ ਕੀ ਹਾਲ ਆ ਨਹੀਂ ਦੇਖਿਆ ਜਾਂਦਾ ਜੀ। ਮੇਰੇ ਖੁਦ ਦੇ ਬਹੁਤ ਜ਼ਿਆਦਾ ਲਾਠੀਆਂ ਵੱਜੀਆਂ ਮੇਰੇ ਪੈਰ 'ਤੇ, ਔਲਰੇਡੀ ਘਰੋਂ ਸੱਟ ਲੱਗੀ ਹੋਈ ਆ। ਮੈਂ ਬਹੁਤ ਹੀ ਔਖੀ ਘਰੋਂ ਆਈ ਹਾਂ, ਬਟ ਮੇਰੇ ਤੋਂ ਤੁਰ ਨਹੀਂ ਹੋ ਰਿਹਾ ਸੀ। ਪੁਲਿਸ ਵਾਲੇ ਨੇ ਆ ਕੇ ਡੇਡੀਆਂ ਸੋਟੀਆਂ ਮਾਰੀਆਂ ਜੀ। ਬਸ ਇਹੋ ਜਿਹੀ ਗੰਦੀ ਸਰਕਾਰ ਨੂੰ ਅਸੀਂ ਕੁਛ ਨਹੀਂ ਕਹਿ ਸਕਦੇ ਜੀ। ਪ੍ਰਸ਼ਾਸਨ ਇੰਨੀ ਗੰਦੀ, ਇਹਨਾਂ ਕਿਸੇ ਨੂੰ ਸ਼ਰਮ ਹੈ ਨਹੀਂ ਕਿ ਕੋਈ ਲੇਡੀਜ਼ ਆ ਕਿਸ ਤਰ੍ਹਾਂ, ਜਾਂ ਜੈਂਟਸ ਨੇ ਕੋਈ ਸ਼ਰਮ ਨਹੀਂ ਕੀਤੀ ਕਿ ਅਸੀਂ ਲੇਡੀਜ਼ ਨੂੰ ਡਏ ਹਾਂ ਜਾਂ ਜੈਂਟਸ ਨੂੰ ਡਏ ਹਾਂ, ਪਰ ਇਹਨਾਂ ਨੂੰ ਸ਼ਰਮ ਨਹੀਂ ਆਈ। ਇਹਨਾਂ ਨੇ ਇਸ ਤਰ੍ਹਾਂ ਕੀਤਾ ਜਿੱਦਾਂ ਇਹਨਾਂ ਦੀ ਘਰ ਕੋਈ ਮਾਂ ਨਹੀਂ, ਕੋਈ ਭੈਣ ਨਹੀਂ, ਇਹਨਾਂ ਦੀਆਂ ਆਪਣੀਆਂ ਨਹੁੰਆਂ ਧੀਆਂ ਇਸ ਤਰ੍ਹਾਂ ਕਰਦੀਆਂ, ਉਹਨਾਂ ਨਾਲ ਇਸ ਤਰ੍ਹਾਂ ਕਰਦੇ ਆਏ। ਮੇਰੇ ਡੰਡਾ ਮਾਰਿਆ ਇੱਕ ਜੈਂਟਸ ਨੇ, ਪਰ ਮੈਨੂੰ ਉਸ ਬੰਦੇ ਨੂੰ ਮੈਨੂੰ ਇੰਨੀ, ਮੈਂ ਉਹਨੂੰ ਮੈਂ ਉਹਦੀ ਮੈਂ ਟੋਪੀ ਲਾ ਦਿੱਤੀ, ਮੈਂ ਉਹਦੀ ਉਹਨੂੰ ਮੈਂ ਇਹੋ ਜਿਹੀ ਚਪੇੜ ਮਾਰੀ ਮੂੰਹ 'ਤੇ ਕਿ ਮੈਂ ਯਾਦ ਰੱਖੇਗਾ ਜ਼ਿੰਦਗੀ 'ਚ ਕਿ ਕਿਸੇ 'ਚ ਨਾਨੀ ਨੇ ਤੈਨੂੰ ਥੱਪੜ ਮਾਰਿਆ। ਇਹੋ ਜਿਹਾ ਸ਼ਰਮ ਆਉਣੀ ਚਾਹੀਦੀ ਸਰਕਾਰ ਨੂੰ ਕਿ ਇੱਕ ਨੂੰਹਾਂ ਧੀਆਂ ਨੂੰ ਸੜਕਾਂ ਉੱਤੇ ਰੋਲਣ ਡੇ, ਇੱਕ ਸੜਕਾਂ ਉੱਤੇ ਰੋਲਣ ਡੇ, ਇੱਕ ਆਪਣੇ ਪ੍ਰਸ਼ਾਸਨ ਨੂੰ ਇਹੋ ਜਿਹਾ ਕਹਿਣ ਡਿਆ ਕਿ ਤੁਸੀਂ ਇਹੋ ਜਿਹਾ ਕਰੋ ਕਿ ਜਿਹੜੇ ਉਹ ਖੋਲ, ਮੈਨੂੰ ਇਹ ਲੱਗਦਾ ਪਿਆ ਸੀ ਜਿਹੜਾ ਉਹ ਸੁੱਟ ਦਿੱਤਾ ਸੀ ਨਾ ਉਹਨਾਂ ਗੋਲੇ ਜਿਹੇ ਧੂਵੇਂ ਦੇ ਗੈਸ ਜੇ, ਉਹ ਵਾਲੇ ਜਿਹੜੇ ਗੈਸ ਸੀ ਨਾ ਉਹ ਮੇਰੇ ਲਾਗੇ ਸੀਗਾ ਬਿਲਕੁਲ। ਮੈਨੂੰ ਪਤਾ ਹੈ ਕਿ ਮੈਂ ਕਿਸ ਤਰ੍ਹਾਂ ਮੂੰਹ 'ਤੇ ਕਿਸ ਤਰ੍ਹਾਂ ਡਈ ਹਾਂ, ਮੈਨੂੰ ਪਤਾ ਹੈ ਕਿ ਮੈਂ ਅੱਜ ਕਿਸ ਤਰ੍ਹਾਂ ਬਚੀ ਹਾਂ। ਮੈਨੂੰ ਨਹੀਂ ਲੱਗਦਾ ਕਿ ਮੈਂ ਹੁਣ ਘਰ ਜਾਵਾਂਗੀ। ਮੈਨੂੰ ਅੱਜ ਇੰਨੀ ਇੰਨਾ ਕੁ ਹੋਣ ਡਿਆ ਕਿ ਇਹ ਸੜਕਾਂ ਦੇ ਕਿਸ ਤਰ੍ਹਾਂ ਕਰਦੇ ਪਏ ਨੇ, ਤੁਸੀਂ ਖੁਦ ਹੀ ਵੇਖ ਰਹੇ ਹੋ ਕੀ ਕੁਛ ਹੋ ਰਿਹਾ, ਕੀ ਕੁਛ ਬਣ ਰਿਹਾ ਆ। ਸਰ ਮੇਰਾ ਨਾਮ ਅੰਗਰੇਜ਼ ਸਿੰਘ ਹੈ ਔਰ ਮੈਂ ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਸੇ ਆਇਆ ਹੂੰ। ਸਰ ਯਹਾਂ ਸੇ ਹਮ ਮਾਰਾ ਧਰਨਾ ਜੋ ਪੰਜਾਬ ਸਰਕਾਰ ਦੇ ਸਿੱਖਿਆ ਬੋਰਡ 'ਤੇ ਪਿਛਲੇ 16 ਜੂਨ ਤੋਂ ਚੱਲ ਰਿਹਾ ਔਰ ਅੱਜ ਅਸੀਂ ਐਜੀਟੇਸ਼ਨ ਲੜਦੇ ਹੋਏ ਪੰਜਾਬ ਸਰਕਾਰ ਜੋ ਪੰਜਾਬ ਪੁਲਿਸ ਦਾ ਬੈਰੀਗੇਡ ਤੋੜਦੇ ਹੋਏ ਚੰਡੀਗੜ੍ਹ ਪ੍ਰਸ਼ਾਸਨ ਦੇ ਬੈਰੀਗੇਡ 'ਤੇ ਪਹੁੰਚੇ ਸੀ। ਇਹਨਾਂ ਨੇ ਸਾਡੇ ਉੱਤੇ ਲਾਠੀ ਚਾਰਜ ਕੀਤਾ, ਵਾਟਰ ਕੈਨਨ ਚਲਾਇਆ ਔਰ ਯਹਾਂ ਤੱਕ ਕਿ ਸਾਡੇ ਉੱਤੇ ਅੱਥਰੂ ਗੈਸ ਸੁੱਟੀ ਗਈ ਆ ਕਿ ਅਸੀਂ ਸਾਡੇ ਹੱਥਾਂ ਦੇ ਵਿੱਚ AK-47 ਫੜੀਆਂ ਹੋਈਆਂ, ਜਿੱਥੇ ਇਹਨਾਂ ਨੇ ਕੁਛ ਕਰਨਾ ਉਹ ਤਾਂ ਕੁਛ ਹੁੰਦਾ ਨਹੀਂ ਇਹਨਾਂ ਲੋਕਾਂ ਤੋਂ। ਅੱਜ ਸਾਡੇ ਮੂਹਰੇ ਡਾਂਗਾ ਚਲਾਉਂਦੇ ਆ, ਜਾਂ ਤਾਂ ਫਿਰ ਜੇ ਬੰਦੇ ਆ ਤਾਂ ਵਰਦੀਆਂ ਲਾ ਦੇਣ ਤਾਂ ਸਾਡੇ ਬਰਾਬਰ 'ਤੇ ਹੋ ਜਾਣ, ਪਤਾ ਲੱਗ ਜੇ। ਦੇਖੋ ਮੇਰੇ ਯਹਾਂ 'ਤੇ ਇੱਕ ਲਾਠੀ ਲੱਗੀ ਹੈ, ਪਹਿਲੇ ਵਾਟਰ ਕਾਨਨ ਸੇ ਡਿਗਾਊ, ਫਿਰ ਯਹਾਂ ਪੇ ਲਾਠੀ ਲੱਗੀ ਹੈ ਔਰ ਯਹਾਂ ਦੇਖੋ ਇਹ ਲਾਠੀ ਲੱਗੀ ਹੈ। ਦੇਖੋ ਯੇ ਕਿਆ ਹਾਲ ਕਰ ਰਹੀ ਹੈ ਪੰਜਾਬ ਸਰਕਾਰ, ਇਹਨਾਂ ਇਤਨਾ ਇਤਨਾ ਗੰਦਾ ਪ੍ਰਸ਼ਾਸਨ ਔਰ ਜੋ ਕੈਪਟਨ ਹੈ ਵਹਾਂ ਬੈਠਾ ਦਿੱਲੀ ਹੈ, ਦਿੱਲੀ ਬੈਠਾ ਕਿਆ ਕਰ ਰਿਹਾ, ਯਹਾਂ ਪੰਜਾਬ ਕੇ ਲੋਕੋਂ ਸੇ ਆ ਕੇ ਬਾਤ ਕਰ। ਅਬ ਪੰਜਾਬ ਕੇ ਲੋਕੋਂ ਕੇ ਜਦ ਪਾਸ ਜਾਏਗਾ ਨਾ ਤੂੰ, ਤੇਰੇ MLA ਔਰ MP ਜਬ ਜਾਏਗੇ ਨਾ, ਜਬ ਲੋਕੋਂ ਕੇ ਸਾਥ ਵੋਟੇ ਮੰਗਣੇ ਜਾਏਗੇ, ਤੋ ਇਸਸੇ ਬੁਰਾ ਹਾਲ ਕਰ ਕਰ ਭੇਜੇਂਗੇ, ਫਿਰ ਆਪਕੋ ਪਤਾ ਚਲੇਗਾ ਕਿ ਕਿਆ ਹੋਤੇ ਹੈ ਪੰਜਾਬ ਕੇ ਲੋਕ। ਧੰਨਵਾਦ ਸਰ। ਮੁੱਖ ਮੰਤਰੀ ਸਨਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਾਹਿਬ ਜੀ ਨੂੰ ਬੇਨਤੀ ਕਰਦੇ ਹਾਂ, ਅਸੀਂ 18 ਸਾਲਾਂ ਤੋਂ ਬਹੁਤ ਘੱਟ ਤਨਖਾਹ 'ਤੇ ਬੱਚਿਆਂ ਨੂੰ ਸਿੱਖਿਆ ਦੇ ਰਹੇ ਹਾਂ, ਅਸੀਂ ਵੀ ਤਾਂ ਇੱਕ ਪੰਜਾਬ ਦਾ ਹਿੱਸਾ ਗੇ, ਤੁਸੀਂ ਸਾਡੇ ਮੁੱਖ ਮੰਤਰੀ ਸਾਹਿਬ ਹੋ, ਇਸ ਕਰਕੇ ਸਾਨੂੰ ਰੈਗੂਲਰ ਕਰੋ, ਸਾਨੂੰ ਸੰਘਰਸ਼ ਕਰਨ ਲਈ ਮਜਬੂਰ ਨਾ ਕਰੋ। ਅਸੀਂ ਪਹਿਲਾਂ ਵੀ ਇਹ ਸੰਘਰਸ਼ ਦੇ ਵਿੱਚ 3 ਜਾਨਾਂ ਗਵਾ ਚੁੱਕੇ ਹਾਂ, ਭੈਣ ਸ਼ਹੀਦ ਕਿਰਨਜੀਤ ਕੌਰ, ਛੋਟੀ ਬੇਟੀ ਰੂਥ ਅਤੇ ਜ਼ਿਲ੍ਹਾ ਸਿੰਘ ਜੀ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਮੈਂ ਤੁਹਾਡਾ ਬੱਚਾ ਹੋਣ ਦੇ ਨਾਤੇ, ਇੱਕ ਮਾਸਟਰ ਹੋਣ ਦੇ ਨਾਤੇ ਤੁਹਾਨੂੰ ਇੱਕ ਬੇਨਤੀ ਕਰਦਾ ਹਾਂ, ਸਾਨੂੰ ਰੈਗੂਲਰ ਕਰੋ, ਸਾਨੂੰ ਸੰਘਰਸ਼ ਕਰਨ ਲਈ ਮਜਬੂਰ ਨਾ ਕਰੋ, ਸਾਨੂੰ ਸੰਘਰਸ਼ ਕਰਨ ਲਈ ਮਜਬੂਰ ਨਾ ਕਰੋ। ਅਸੀਂ ਅੱਜ ਇਹਨਾਂ ਦੇ ਲਾਰਿਆਂ ਦੇ ਵਿੱਚ ਆ ਕੇ ਫਿਰ ਵਾਪਸ ਆਏ ਮੀਟਿੰਗ ਲੈਣ ਲਈ। ਹਾਲ ਦੇਖ ਲਓ, ਤੁਸੀਂ ਮੀਟਿੰਗ ਦਿੱਤੀ ਇਹਨਾਂ ਨੇ 8 ਦਿਨ ਦੇ ਲਾਰਿਆਂ ਤੋਂ ਆਏ, ਲਾਰੇ ਦਿਨ ਦੇ ਲਾਰੇ ਦੇ ਲਾਰਾ, ਲਾਰੇ ਦੇ ਲਾਰਾ, ਕਿੰਨਾ ਟਾਈਮ ਲਾਰਾ ਦੋਗੇ ਇਹ? ਦੇਖ ਲਓ ਅੱਜ ਧੀਆਂ ਭੈਣਾਂ ਕਿੱਦਾਂ ਰੋਲਦੀਆਂ ਪਈਆਂ, ਕੱਪੜੇ ਪਾੜ ਦਿੱਤੇ ਸਾਡੀਆਂ ਭੈਣਾਂ ਦੇ। ਇਹਨਾਂ ਨੂੰ ਸ਼ਰਮ ਨਹੀਂ ਹੈਗੀ ਚੰਡੀਗੜ੍ਹ ਪ੍ਰਸ਼ਾਸਨ ਨੂੰ? ਕਿਉਂ ਇਹ ਕੰਮ ਕਰਦੇ ਪਏ ਆ?
शांतमई ढंग ना प्रदर्शन कर रहे हैं, उपर आके साडे नाल ही काम कर रहे हैं। हाल देख लो तुसी सारे पासे घुमा के दसो सर, पंजाब च पता लगना चाहिए तुहानू, मर जाने नू वोटां पांदे फिरदे आ तुसी, पढ़ लिख के सड़कां ते रोलदे पए आ। इस गंदे प्रशासन ने अज कुड़ियां दे आपदियां धीआं दे भैणां दे जेंट्स स्टाफ ने डंडे मारे, गुत्ता पट्टियां चुन्नियां लाईआं, इहो जिहा हाल कदे नहीं वेख्या। इनसानियत शर्मसार कीती इन्हां ने अज, असीं शांतमई आपदा प्रदर्शन लई जा रहे ली साडी, इन्हां ने क्यों रोकिया सानू, जे रोकिया तां फिर इहो जिही हालत वी आपदियां भैणां दे जुंडे पुट्टे चुन्नियां लाईआं कपड़े फड़े, लानत इहो जी सरकार दे ते इहो जे प्रशासन दे, जे इन्नी हिम्मत तां गोली मारे साडे, असीं गोली लैण नूं वी तैयार है, पर सानू पक्की नौकरी चाहीदी, सानू लारे नहीं चाहीदे। बस मोड़न वाले नहीं हैगे, असीं अपने हक लैके जावांगे, चाहे सानूं अपनी जान देनी पै जाए। गंदे प्रशासन ने साडे ते लाठीचार्ज भी कीता है, साडे ते पानी दी पछाड़ा भी मारी है, साडे कपड़े भी पाड़े गए आ, साडे कपड़े पाड़े गए, बैरीगेटर ते संड ते धक्का मुक्की कीती गई, जेंट्स ने साडे ते लाठीचार्ज भी कीता है। असीं अपने हक लैण आए हैं, कोई भीख मंगण नहीं आए। पंजाब सरकार इन्नी ढीठ हो चुकी है, इन्नी ढीठ हो चुकी है कि वह साडियां मंगां मन्नण दी बजाए साडे ते अत्याचार करदी पई है, साडे ते लाठीचार्ज करती पी है। जे पढ़े लिखे का हाल तो आम इंसान का की हाल होगा, ये देखो तुम हम आप समझदार हो। गंदी सरकार ने मजबूर करता सानू नंगे पैर सड़क ते रुलन वास्ते, पुलिस वाले प्रशासन वाले सानू मारदे आ, ये सोचन ये भी कहंदियां धीआं ने जड़ियां साडे कपड़े फाड़दियां ने, इन्हां दे मां प्यो ने इन्हां नू संस्कार नहीं दित्ते, ये जेंट्स साडे कपड़े ने पाड़दे ने, की है की है साडी इज्जत दी रखवाली करनगे जड़े सानू थां थां ते हथ लाउंदे आ बहानियां नाल, ये साडी की इज्जत दी रक्षा करनगे, की है ई साडे देश दा कानून आ, की है ई साडे देश दी सरकारां ने जड़ियां साडे नाल गलत खुद गलत कर रहीआं ने, इह दूजे नू की सजा देणगीआं, गंदियां सरकारां कुत्तियां सरकारां ने। पंजाब सरकार मुर्दाबाद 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 है सी ते मैं लगदा रहूगी हमेशा ले, क्योंकि साडे सरकार ना दी कोई चीज ही है नहीं गी, पंजाब जेड़ा आ ओ रोल चुका आ, पंजाब नु नहीं बेच दित्ता आ, साडे पढ़े लिखे हो गए सी डांगा खांदे आ, ता ए सोचो के आम जनता अपनी आवाज किसे तक नहीं पहुंचा सकदे, जे सी एमए बीएड करके डांगा खांदे आ ता आम लोकी जेड़े अपना विचार आप कर लियो कि तुहाडी रक्षा कोई नहीं कर सकदा। ਅਸੀਂ ਪ੍ਰਸ਼ਾਸਨ ਨੂੰ ਵੀ ਇਹ ਸਬਕ ਸਿਖਾ ਦਿਆਂਗੇ ਕਿ ਅਸੀਂ ਕੌਮ ਦੇ ਨਿਰਮਾਤਾ ਹਾਂ, ਤੁਹਾਡੇ ਬੱਚੇ ਕਿੱਥੋਂ ਬਣਨਗੇ, ਪੁਲਿਸ ਵਾਲੇ ਬਣੇ ਜੇ ਕਿੱਥੋਂ ਬਣੇ ਜੇ, ਸਾਡੇ ਕੋਲੋਂ ਪੜ੍ਹ ਕੇ ਬਣੇ ਨੇ, ਮਾਵਾਂ ਦੇ ਪੇਟ ਚੋਂ ਐਵੇਂ ਪੁਲਿਸ ਵਾਲੇ ਜੰਮੇ ਨਹੀਂ ਸੀ, ਵੀ ਮਾਵਾਂ ਦੇ ਪੇਟ ਚੋਂ ਪੁਲਿਸ ਵਾਲੇ ਜੰਮੇ ਸੀ। ਜਿਹੜਾ ਬੰਦਾ ਦੁਖੀ ਹੈ ਨਾ ਦੁਖੀ ਹੋ ਕੇ ਬੋਲੇਗਾ, ਜਿੰਨੀ ਮੈਂ ਦੁਖੀ ਹਾਂ ਉਹਨੇ ਕੋਈ ਹੋ ਸਕਦਾ ਤੁਸੀਂ ਸਾਰੇ ਨਾ ਦੁਖੀ ਹੋ। ਮੇਰਾ ਦੁੱਖ ਅੰਦਰ ਦਾ ਬੋਲਣਾ ਹੀ ਬੋਲਣਾ, ਮੈਂ ਪ੍ਰਸ਼ਾਸਨ ਨੂੰ ਗਾਲਾਂ ਵੀ ਕੱਢਦੀ ਹਾਂ, ਮੈਂ ਸੀਐਮ ਨੂੰ ਵੀ ਗਾਲਾਂ ਕੱਢਦੀ, ਮੇਰੇ ਸਾਹਮਣੇ ਆ ਜਾ ਸੀਐਮ ਨੇ ਮੈਂ ਕਾਲ ਪੈਰੋਂ ਨਹੀਂ ਹਟਣਾ ਗਾ, ਕਿਉਂਕਿ ਜਿੰਨੇ ਅਸੀਂ ਦੁਖੀ ਹਾਂ, ਜਿੰਨਾ ਸਾਨੂੰ ਪ੍ਰਸ਼ਾਸਨ ਨੇ ਤੇ ਜਿੰਨਾ ਸਾਨੂੰ ਇਹ ਕੈਪਟਨ ਸਰਕਾਰ ਨੇ ਗੰਦਿਆ ਕੀਤਾ ਹੋਇਆ, ਪਹਿਲਾਂ ਸਾਨੂੰ ਬਾਦਲ ਸਰਕਾਰ ਨੇ ਕੀਤਾ ਸੀ, ਪਰ ਜਿਵੇਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਰੋਲੇ ਨੇ ਉਹ ਬਾਦਲ ਸਰਕਾਰ ਰੋਲਦੀ ਹੈ ਨਾ, ਜਿਵੇਂ ਸਾਨੂੰ ਸੜਕਾਂ ਤੇ ਰੋਲਦਾ ਪਿਆ ਇਸੇ ਤਰ੍ਹਾਂ ਕੈਪਟਨ ਸਰਕਾਰ ਰੋਲ ਜਾਏਗੀ। 2022 'ਚ ਦੱਸਾਂਗੇ ਅਸੀਂ, 13,000 ਬੰਦਾ ਅਸੀਂ ਦੋ ਵੋਟ ਪਾਈਏ 26,000 ਵੋਟ ਪਾਉਂਦੀ ਹੈ, ਤੇ ਸਾਡੇ ਘਰੇ ਪੰਜ ਪੰਜ ਮੈਂਬਰ ਵੋਟਾਂ ਵਾਲੇ ਬੈਠੇ ਨੇ, ਭਾਵੇਂ ਸਾਡੇ ਪਿੰਡ ਵਿੱਚ ਆਏ ਸੀ, ਪਰਸੋਂ ਅਸੀਂ ਕੁੱਟੇ ਨੇ, ਅਸੀਂ ਫਿਰ ਵੀ ਕੁੱਟਾਂਗੇ, ਜਦੋਂ ਸਾਡੇ ਪਿੰਡ ਛੋੜੀਏ ਅਸੀਂ ਕੁੱਟਾਂਗੇ, ਇੱਥੇ ਅਸੀਂ ਕੁੱਟ ਖਾਧੀ ਉੱਥੇ ਅਸੀਂ ਇਹਨਾਂ ਨੂੰ ਕੁੱਟਾਂਗੇ। ਬਹਿ ਕੇ ਗੱਲ ਕਰ ਲਵੇ,
ਅਸੀਂ ਅੱਕੇ ਸਤਾਏ ਹੋਏ ਆ 18 ਸਾਲ ਦੇ ਕਿਸੇ ਨੂੰ 2-4 ਸਾਲ ਹੋਣਗੇ ਸਾਨੂੰ 18 ਸਾਲ ਹੋ ਗਏ ਚੰਗੀ ਤਰ੍ਹਾਂ ਮਤਲਬ ਸਾਡੀਆਂ ਸਹਿਮਤੀ ਨਾਲ ਸਾਡੀਆਂ ਮੰਗਾਂ ਮੰਨਣੀਆਂ ਤਾਂ ਬੈਲਨ ਗੁੱਟ ਨਹੀਂ ਆਪਣੇ ਸੰਘਰਸ਼ ਨੂੰ ਅਸੀਂ ਤਿੱਖਾ ਕਰਾਂਗੇ ਆਪਣੇ ਜਾਨਾਂ ਹਥੇਲੀਆਂ ਤੋਂ ਰੱਖ ਕੇ ਆਏ ਆ ਤੇ ਆਪਣੇ ਇੱਥੇ ਜਾ ਤਾਂ ਇੱਕ ਦਾ ਗੋਲੀ ਖਾ ਕੇ ਜਾਵਾਂਗੇ ਜਾਂ ਆਪਣੇ ਹੱਕ ਲੈ ਕੇ ਜਾਵਾਂਗੇ ਜੇ ਵਾਪਸ ਜਾਵਾਂਗੇ ਤਾਂ ਹੱਕ ਲੈ ਕੇ ਜਾਵਾਂਗੇ ਨਹੀਂ ਸਾਡੀਆਂ ਲਾਸ਼ਾਂ ਜਾਣਗੀਆਂ ਅਸੀਂ ਇਹਨਾਂ ਸਰਕਾਰਾਂ ਨਾਲ ਸਾਨੂੰ ਤਰੀਕਾਂ ਤੇ ਤਰੀਕਾਂ ਸਾਨੂੰ ਮਿਲਦੀਆਂ ਆ ਲੜ ਪਈ ਤਾਂ ਚੁੱਤੀ ਨਾ ਮੁਰਦਾਬਾਦ ਰੱਜ ਕੇ ਪਿੱਟੋ ਕੈਪਟਨ ਮਰ ਗਿਆ ਧੀਆਂ ਭੈਣਾਂ ਨੂੰ ਰੋਲਣ ਵਾਲੀ ਸਰਕਾਰ ਮੁਰਦਾਬਾਦ ਇਹਨਾਂ ਨੂੰ ਦੱਸਾਂਗੇ ਜਦੋਂ ਸਾਡੇ 12 ਤੇ ਬੂਹਿਆਂ ਤੇ ਆਉਣਗੇ ਦੱਸਾਂਗੇ ਉਦੋਂ ਵੀ ਧੀਆਂ ਭੈਣਾਂ ਨੂੰ ਐ ਰੋਲੀ ਦਾ ਅੱਜ ਸਰਦਾਰ ਸਾਹਿਬ ਦੱਸਦੇ ਆ ਤੁਹਾਨੂੰ ਅੱਜ ਪੱਗਾਂ ਰੋਲੀਆਂ ਨੇ ਚੁੰਨੀਆਂ ਰੋਲੀਆਂ ਨੇ ਦਾੜੀਆਂ ਪੱਟੀਆਂ ਗਈਆਂ ਨੇ ਅੱਜ ਧੀਆਂ ਭੈਣਾਂ ਦੇ ਕੱਪੜੇ ਪਾਟੇ ਗਏ ਨੇ ਅੱਜ ਸਰੇਆਮ ਪੱਗਾਂ ਰੋਲੀਆਂ ਨੇ ਦਾੜੀਆਂ ਵੀ ਪੱਟੀਆਂ ਗਈਆਂ ਨੇ ਚੁੰਨੀਆਂ ਪਾਟੀਆਂ ਗਈਆਂ ਨੇ ਧੀਆਂ ਭੈਣਾਂ ਸੜਕਾਂ ਤੇ ਕੜੀਸੀਆਂ ਗਈਆਂ ਨੇ ਪ੍ਰਸ਼ਾਸਨ ਵੱਲੋਂ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਅੱਜ ਦੱਸਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਜੋ ਸਿੱਖਿਆ ਸਕੱਤਰਾਂ ਨੂੰ ਦੱਸਣਾ ਚਾਹੁੰਦੇ ਹਾਂ ਧੀਆਂ ਭੈਣਾਂ ਨੂੰ ਅੱਜ ਕੜੀਸਿਆ ਗਿਆ ਨੌਜਵਾਨ ਮੁੰਡਿਆਂ ਨੂੰ ਕੇਸਾਂ ਤੋਂ ਫੜ ਕੇ ਉਹਨਾਂ ਦੇ ਪੱਗਾਂ ਤਾਰੀਆਂ ਗਈਆਂ ਨੇ ਉਹਨਾਂ ਦੀਆਂ ਦਾੜੀਆਂ ਪੱਟੀਆਂ ਗਈਆਂ ਨੇ ਮੈਂ ਇਹ ਸਵਾਲ ਕਰਨਾ ਚਾਹੁੰਦਾ ਗਾ ਵੀ ਇਹ ਹੱਕ ਬਣਦਾ ਇਹਨਾਂ ਦਾ ਪੰਜਾਬ ਸਰਕਾਰ ਦਾ ਤੁਸੀਂ ਆਪ ਦੱਸੋ ਚੁੰਨੀਆਂ ਪਾਟੀਆਂ ਗਈਆਂ ਨੇ ਪੱਗਾਂ ਰੋਲੀਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਸਾਡਾ ਏਕਾ ਜਿੰਦਾਬਾਦ ਧੀਆਂ ਭੈਣਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਮੁਰਦਾਬਾਦ 18-18 ਸਾਲਾਂ ਤੋਂ ਸਕੂਲਾਂ ਦੇ ਵਿੱਚ ਕੰਮ ਕਰ ਰਹੇ ਗਏ ਅਸੀਂ ਸਿਰਫ ਸਾਡੀ ਪਹਿਲਾਂ ਅਸੀਂ 1-1 ਹਜ਼ਾਰ ਰੁਪਏ ਦੇ ਕੰਮ ਕਰਦੇ ਸੀਗੇ ਹੁਣ ਕਿੰਨੇ 6 ਸਾਲਾਂ ਬਾਅਦ ਸਾਡੀ ਤਨਖਾਹ ਵਧਾ ਕੇ ਇਹਨਾਂ ਨੇ 6,000 ਕਰ ਦਿੱਤੀ ਗਈ ਹੈ ਹੁਣ ਤੁਹਾਨੂੰ 18 ਸਾਲ ਹੋ ਗਏ ਨੇ 6-6 ਹਜ਼ਾਰ ਰੁਪਏ ਅਸੀਂ ਤਨਖਾਹ ਲੈ ਰਹੇ ਗਏ ਹੈ ਸਾਡੇ ਬੱਚੇ ਵੀ ਗਏ ਅਸੀਂ ਬੱਚੇ ਕਿਵੇਂ ਪਾਲੀਏ ਆਪਦੇ ਹੁਣ ਦਿੰਦੇ ਨੇ ਮੀਟਿੰਗ ਕੱਲ ਕਰਾਂਗੇ ਪਰਸੋਂ ਕਰਾਂਗੇ ਅਸੀਂ ਮੀਟਿੰਗ ਇਹੋ ਤਾਂ ਵਿਹਲੇ ਆ ਘਰੋਂ ਅਸੀਂ 6-6 ਹਜ਼ਾਰ ਰੁਪਏ ਦੇ ਵਿੱਚ ਲਾ ਕੇ ਆਈਏ ਅਸੀਂ ਕਿਰਾਇਆ ਪਾਣਾ ਭਰ ਕੇ ਆਈਏ ਪਿੱਛੇ ਬੈਰੀਕੇਡ ਦੇ ਉੱਤੇ ਇੱਕ ਜੈਂਟਸ ਪੁਲਿਸ ਨੇ ਮੇਰੇ ਹੱਥੇ ਹੱਥ ਪਾਇਆ ਮੈਂ ਉਹਨੂੰ ਉੱਥੇ ਬੱਕੀ ਤੋਂ ਫੜਿਆ ਬਹੁਤ ਜ਼ਿਆਦਾ ਧੱਕੇਬਾਜ਼ੀ ਕੀਤੀ ਇੱਕ ਵਾਰ ਵੀ ਉਹਨੇ ਇਹ ਨਹੀਂ ਦੇਖਿਆ ਵੀ ਸਾਡੀਆਂ ਖੁਦ ਭੈਣਾਂ ਨੇ ਸਾਡੀਆਂ ਚੁੰਨੀਆਂ ਪਾੜੀਆਂ ਗਈਆਂ ਇੱਥੋਂ ਫੜੇ ਗਏ ਕੱਪੜੇ ਫੜੇ ਗਏ ਗਿੱਲੇ ਕੀਤੇ ਗਏ ਦੋ ਕੁੜੀ ਵਿੱਚ ਡੈਡ ਵੀ ਹੋਈਆਂ ਨੇ ਗਿਆ ਮੈਨੂੰ ਇੱਕ ਵਾਰ ਨਾਮ ਪਤਾ ਲੱਗ ਜਾਓ ਕਿਹੜਾ ਉਹਨੂੰ ਸਸਪੈਂਡ ਕੀਤਾ ਜਾਵੇ ਉਸ ਪੁਲਿਸ ਵਾਲੇ ਨੂੰ ਕਿਹੜਾ ਗਾ ਉਹ ਸਾਡੇ ਤੋਂ ਸੱਜ ਮੋਂਦੇ ਨੇ ਅਸੀਂ ਵੀ ਕਿਸੇ ਭੈਣਾ ਕਿਸੇ ਦਿੱਤੀ ਆ ਸਾਡੇ ਕੋਲੇ ਪੜ ਕੇ ਸਾਡੇ ਕੋਲ ਪੜਦੇ ਨੇ ਤੇ ਸਾਡੇ ਤੇ ਤੋਂ ਸੱਜ ਮੋਂਦੇ ਨੇਗੇ ਸੱਟ ਨਾ ਲੱਗੇ ਵੀਰ ਜੀ ਮੈਨੂੰ ਪਤਾ ਪਿੱਛੇ ਸੱਟ ਲੱਗੇ ਲੱਤ ਤੇ ਹੀ ਰੈਗੂਲਰ ਅਧਿਆਪਕ ਯੂਨੀਅਨਾਂ ਵੱਲੋਂ ਅੱਜ ਇਹਨਾਂ ਸਾਥੀਆਂ ਦੀ ਸਪੋਰਟ ਤੇ ਆਏ ਸੀ ਔਰ ਵੇਖਿਆ ਆ ਕਿੰਨੀ ਨਿਕੰਮੀ ਸਰਕਾਰ ਹੈ ਕਿੰਨਾ ਤਸ਼ੱਦਦ ਅੱਜ ਹੋਇਆ ਹੈਗਾ ਮੇਰੇ ਆਪ ਤੇ ਦੇਖੋ ਆਸੂ ਗੈਸ ਦੇ ਗੋਲੇ ਸਿੱਟੇ ਗਏ ਹੈ ਔਰ ਪਾਣੀ ਦੀਆਂ ਬਛਾੜਾਂ ਡਾਂਗਾ ਮਾਰੀਆਂ ਗਈਆਂ ਸ਼ਰੇਆਮ ਹੈ ਔਰ ਇਹਨਾਂ ਦਾ ਇਹਨਾਂ ਨੇ ਗਵਾਇਆ ਕੀ ਹੈਗਾ ਆਪਣਾ ਹੱਕ ਮੰਗਣ ਹੀ ਤਾਂ ਆਏ ਹੈ ਹਰ ਕੋਈ ਮੰਗਦਾ ਹੈਗਾ ਕੋਈ ਰੱਬ ਤੋਂ ਮੰਗਦਾ ਕੋਈ ਸਰਕਾਰ ਤੋਂ ਮੰਗਦਾ ਤੇ ਇਹਨਾਂ ਦਾ ਦੋਸ਼ ਆਈ ਹੈ ਵੀ ਹੱਕ ਮੰਗਣ ਆਏ ਹੈ ਬਸ ਤਾਂ ਇਹਨਾਂ ਨੂੰ ਆਪਦਾ ਹੱਕ ਦੇ ਦਿਓ ਅਸੀਂ ਹੋਰ ਕੀ ਮੰਗਦੇ ਹੈਗੇ ਆ ਅੱਛੇ ਔਰ ਇਹ ਚੇਤਾਵਨੀ ਹੈ ਪੰਜਾਬ ਸਰਕਾਰ ਨੂੰ ਇਹ ਪੰਜਾਬ ਸਰਕਾਰ ਨੂੰ ਚੇਤਾਵਨੀ ਹੈ ਰੈਗੂਲਰ ਅਧਿਆਪਕ ਯੂਨੀਅਨਾਂ ਵੱਲੋਂ ਔਰ ਜੇ ਏਦਾਂ ਤਸ਼ੱਦਦ ਇਹਨਾਂ ਤੇ ਹੋਇਆ ਤਾਂ ਅਸੀਂ ਸਕੂਲਾਂ ਨੂੰ ਤਾਲੇ ਲਾਵਾਂਗੇ ਇਹ ਦੇਖ ਲਿਓ ਕੋਈ ਸਕੂਲ ਖੁੱਲੇਗਾ ਨਹੀਂ ਔਰ ਇਹ ਪੰਜਾਬ ਸਰਕਾਰ ਨੂੰ ਚੇਤਾਵਨੀ ਹੈ ਖੁੱਲੇ ਰੂਪ ਤੇ ਕੈਪਟਨ ਸਾਹਿਬ ਨੂੰ ਚੇਤਾਵਨੀ ਹੈਗੀ ਹੈ ਕੈਪਟਨ ਕਰੀ ਕੀ ਜਾਂਦਾ ਹੈਗਾ ਮਹਿਲਾਂ ਦੇ ਵਿੱਚ ਵੜ ਕੇ ਜਨਤਾ ਇੱਥੇ ਬੈਠੀ ਹੈ ਤੇ ਰਾਜਾ ਸਾਹਿਬ ਸਾਡੇ ਅਰੂਸਾ ਜੀ ਦੀ ਗੋਦੀ 'ਚ ਬੈਠੇ ਆ ਤੇ ਉਹਨੂੰ ਸੀਤਾ ਫਲ ਖਵਾ ਰਹੇ ਆ ਠੀਕ ਹੈ ਇੰਨੇ ਮਹਿੰਗੇ ਉਹਨਾਂ ਨੂੰ ਜਨਤਾ ਦਾ ਦੁੱਖ ਨਹੀਂ ਦਿਸਦਾ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਉਹ ਜਾ ਕਦੇ ਸੋਨੀਆ ਦੀ ਗੋਦੀ 'ਚ ਵੜ ਜਾਂਦੇ ਆ ਕਦੇ ਅਰੂਸਾ ਦੀ ਗੋਦੀ 'ਚ ਵੜ ਜਾਂਦੇ ਆ ਤਾਂ ਇਹਨਾਂ ਵਿਚਾਰਿਆਂ ਨੂੰ ਕਹਿ ਜਾਂਦੇ ਆ ਜੀ ਇਹਨਾਂ ਮੇਰੀ ਜਨਤਾ ਨੂੰ ਹੈਗੇ ਆ ਇਹਨਾਂ ਨੂੰ ਲਾਠੀਆਂ ਵਰਸਾਓ ਇਹਨਾਂ ਨੂੰ ਆਹ ਪ੍ਰਸ਼ਾਦ ਦਿਓ 6-6 ਹਜ਼ਾਰ ਦੇ ਵਿੱਚ 6-6 ਹਜ਼ਾਰ ਦੇ ਵਿੱਚ ਸਾਨੂੰ 18 ਸਾਲ ਹੋ ਗਏ ਕੰਮ ਕਰਦੇ ਤੇ ਆਹ ਜਿਹੜੇ ਸਾਡੇ ਤੇ ਡਾਂਗਾ ਭਰਾਉਂਦੇ ਨੇ
ਸਾਡੇ ਤੇ ਡਾਂਗਾ ਬਣਾਉਂਦੇ ਨੇ ਨਾ ਇਹ ਵੀ ਸਾਡੇ ਤੋਂ ਪੜਕੇ ਹੀ ਲੱਗੇ ਨੇ ਜਿਹੜੇ ਅੱਜ ਸਾਡੇ ਤੇ ਡਾਂਗਾ ਬਣਾਉਂਦੇ ਸ਼ਰਮ ਆਣੀ ਚਾਹੀਦੀ ਹੈ ਇਹ ਜੇ ਗੰਦੇ ਰਾਜੇ ਨੂੰ ਗੰਦੇ ਸੀਐਮ ਨੂੰ ਇਹ ਸੀਐਮ ਮੰਨਣ ਦੇ ਲਾਇਕ ਨਹੀਂ ਹੈਗਾ ਇਹਨੂੰ ਅਸੀਂ ਤਾਰ ਕੇ ਛੱਡਾਂਗੇ ਇਹ ਗੰਦਾ ਸੀਐਮ ਕੈਪਟਨ ਮੈਂ ਕਹਿੰਨੀ ਆ ਆਉਣ ਵਾਲੀ ਸਰਕਾਰ ਇਸ ਗੰਦੇ ਦੀ ਨਹੀਂ ਹੋਗੀ ਆਉਣ ਵਾਲੀ ਸਰਕਾਰ ਅਸੀਂ ਪਲਟ ਕੇ ਰਵਾਂਗੇ ਇਹਦੀ ਸਤਿ ਸ਼੍ਰੀ ਅਕਾਲ ਜੀ ਕੈਪਟਨ ਸਾਹਿਬ ਤੁਹਾਨੂੰ 100 ਗੱਲਾਂ ਦੀ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਕਿ ਤੁਸੀਂ ਸਾਨੂੰ ਸਰਦਾਰ ਨਹੀਂ ਲੱਗਦੇ ਮਹਾਰਾਜਾ ਰਣਜੀਤ ਸਿੰਘ ਜੀ ਸਰਦਾਰ ਸੀ ਉਹਨਾਂ ਨੂੰ ਆਪਣੀ ਪ੍ਰਜਾ ਦਾ ਖਿਆਲ ਸੀ ਦੂਜੀ ਗੱਲ ਇਹ ਕਿ ਤੁਸੀਂ ਸਰਦਾਰ ਹੈ ਨਹੀਂ ਤੁਸੀਂ ਦਾੜੀ ਮੁੱਛਾਂ ਮਨਾ ਲਓ ਤੇ ਭਈਏ ਬਣ ਜਾਓ ਤੇ ਜੁੱਤੀ ਵਿਆਹ ਤੇ ਚੱਲ ਜਾਓ ਇਹ ਤੋਂ ਵੱਧ ਅਸੀਂ ਕੁਛ ਨਹੀਂ ਕਹਿ ਸਕਦੇ ਜੇ ਅਸੀਂ ਸਰਦਾਰ ਹਾਂ ਤੇ ਇੱਕ ਠੋਕ ਕੇ ਇੱਥੇ ਖੜੇ ਹਾਂ ਜੇ ਪਿਓ ਦੇ ਪੁੱਤ ਜੇ ਤੇ ਇੱਥੇ ਆਓ ਅਸੀਂ ਮੋਹਾਲੀ ਦੇ ਵਿੱਚ ਕਿੰਨੇ ਦਿਨਾਂ ਤੋਂ ਖੜੇ ਹਾਂ ਅਸੀਂ ਤੁਹਾਡੇ 21 ਦਿਨ ਹੋ ਗਏ ਸਾਨੂੰ ਤੁਹਾਡਾ ਇੰਤਜ਼ਾਰ ਕਰਦੇ ਨੂੰ ਅਸੀਂ ਪਰ ਤੁਸੀਂ ਝੂਠੇ ਜੇ ਤੁਸੀਂ ਬੇਕਾਰ ਬੰਦੇ ਜੇ ਤੁਹਾਨੂੰ ਆਪਣੇ ਘਰ ਰਹਿਣ ਦਾ ਵੀ ਹੱਕ ਨਹੀਂ ਆ ਲੱਖ ਲਾਂਤ ਹੈ ਤੁਹਾਡੇ ਤੇ ਕੈਪਟਨ ਸਰਕਾਰ ਡੰਡੇ ਮਾਰੇ ਠੀਕ ਹੈ ਖੜੀਸ ਖੜੀਸ ਕੇ ਕੁੱਟਿਆ ਤੇ ਆਹ ਦੇਖੋ ਕੁੜੀਆਂ ਦੇ ਚੁੰਨੀਆਂ ਪਾੜੀਆਂ ਕੱਪੜੇ ਪਾੜੇ ਜੈਂਟਸ ਪੁਲਿਸ ਨੂੰ ਸ਼ੋਭਾ ਦਿੰਦਾ ਜੈਂਟਸ ਪੁਲਿਸ ਨੂੰ ਸਸਪੈਂਡ ਕਰੋ ਮੈਂ ਪੰਜਾਬ ਸਰਕਾਰ ਤੋਂ ਇਹ ਪੁੱਛਣਾ ਚਾਹੁੰਦਾ ਵੀ ਦੇਖੋ ਧੀ ਆ ਇੱਕ ਇਹ 18 ਸਾਲ ਹੋ ਗਏ ਧੀ ਨੂੰ ਰੋਲਦੇ ਨੂੰ ਸਕੂਲ ਦੇ ਵਿੱਚ ਇਹ ਧੀ ਕੋਈ ਕ੍ਰਿਮੀਨਲ ਨਹੀਂ ਹੈਗੀ ਇਹਨੇ ਧੀ ਨੇ ਕੋਈ ਕਤਲ ਨਹੀਂ ਕੀਤਾ ਇਹਦਾ ਪਰਿਵਾਰ ਕੋਈ ਕ੍ਰਿਮੀਨਲ ਨਹੀਂ ਹੈਗਾ ਇਹਦਾ ਪਰਿਵਾਰ ਕੋਈ ਗੈਂਗਸਟਰ ਨਹੀਂ ਹੈਗਾ ਇਹ ਆਪਣੀ ਇਹ ਧੀ ਆਪਣੇ ਹੱਕ ਮੰਗਣ ਆਈ ਆ ਅਸੀਂ ਅੱਜ ਆਪਣੇ ਹੱਕ ਮੰਗ ਕੇ ਲਿਆ ਆ ਮੰਗਣਾ ਆ ਹੱਕ ਲੈ ਕੇ ਜਾਵਾਂਗੇ ਸਾਡੇ ਉੱਤੇ ਪਾਣੀ ਨਾ ਸਿੱਟਿਆ ਜਾਵੇ ਸਾਡੇ ਗੋਲੀਆਂ ਮਾਰੀਆਂ ਜਾਣ ਸਾਡੇ ਉੱਤੇ ਪਾਣੀ ਨਾ ਸਿੱਟਿਆ ਜਾਵੇ ਸਾਡੇ ਡੰਡੇ ਨਾ ਮਾਰੇ ਜਾਣ ਸਾਡੇ ਗੋਲੀਆਂ ਮਾਰੀਆਂ ਜਾਣ ਮੈਂ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਵੀ ਆ ਜਿਹੜੇ ਧੀਆਂ ਨੇ ਆਪਦੇ ਹੱਕ ਮੰਗਣ ਆਈਆਂ ਨੇ ਹੱਕ ਇਹ ਕੋਈ ਇੱਥੇ ਕਤਲ ਕਰਨ ਨਹੀਂ ਆਈਆਂ ਕੋਈ ਇਹਨਾਂ ਦਾ ਬੈਕਗ੍ਰਾਉਂਡ ਕੋਈ ਆਤੰਕਵਾਦੀ ਨਹੀਂ ਹੈਗੇ ਕੋਈ ਗੈਂਗਸਟਰ ਨਹੀਂ ਹੈਗੇ ਸਿਰਫ ਅਸੀਂ ਆਪਦੇ ਹੱਕ ਮੰਗਣ ਆਇਆ ਸਮਾਰਟ ਸਕੂਲਾਂ 'ਚ ਕੋਈ 3500 ਤੇ 6000 ਦੇ ਟੀਚਰ ਹੁੰਦਾ ਆਹ ਟੀਚਰਾਂ ਦਾ ਆਹ ਹਾਲ ਹੈ ਪੁਲਿਸ ਪ੍ਰਸ਼ਾਸਨ ਨੇ ਆਹ ਹਾਲ ਕੀਤਾ ਦੇਖੋ ਸ਼ਰਮ ਆਉਣੀ ਜੇ ਚੂੜੀਆਂ ਪਾ ਲਓ ਆਹ ਮੁੱਖ ਮੰਤਰੀ ਆਸ਼ਕ ਮੁੱਖ ਮੰਤਰੀ ਆ ਰੂਸਾਂ ਦੇ ਮਹਿਲਾਂ 'ਚ ਰਹਿੰਦਾ ਰੂਸਾਂ ਨੂੰ ਮੀਟਿੰਗ ਦਿੰਦਾ ਇਹੋ ਜਿਹੇ ਮੁੱਖ ਮੰਤਰੀ ਨੂੰ ਚਲਦਾ ਕਰੋ ਬਾਹਰ ਹੈਗੇ ਆ ਸਾਡੇ ਕੱਪੜੇ ਪਾੜੇ ਗਏ ਆ ਦੇਖੋ ਤੁਸੀਂ ਧੀਆਂ ਭੈਣਾਂ ਦੇ ਕੱਪੜੇ ਖਿੱਚ ਧੂ ਕੀਤੀ ਗਈ ਹੈ ਜਿਹੜੇ ਜੈਂਟਸ ਇੱਥੇ ਜੈਂਟਸ ਪ੍ਰਸ਼ਾਸਨ ਹੈ ਉਹ ਲੜਕੀਆਂ ਦੇ ਉੱਥੇ ਉੱਥੇ ਹੱਥ ਲਾਉਂਦੇ ਜਿੱਥੇ ਨਹੀਂ ਅਸੀਂ ਕਹਿ ਸਕਦੇ ਇਹ ਤਾਂ ਪ੍ਰਸ਼ਾਸਨ ਇਹ ਡਿਊਟੀ ਕਰਦਾ ਕਿ ਅਯਾਸ਼ੀ ਕਰਦਾ ਇੱਥੇ ਫਿਰ ਇਹ ਕੈਪਟਨ ਵਰਗੇ ਹੀ ਹੋ ਗਏ ਇਹ ਇੱਕ ਕੈਪਟਨ ਹੋਇਆ ਤੇ ਇੱਕ ਪ੍ਰਸ਼ਾਸਨ ਹੋਇਆ ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ ਇਹਨਾਂ ਦੇ ਵਿੱਚ ਸਰ ਅਸੀਂ ਹੱਕ ਮੰਗਣ ਆਏ ਸੀਗੇ ਪਿਛਲੇ 5 ਸਾਲ ਤੋਂ ਕੈਪਟਨ ਸਾਹਿਬ ਨੇ ਸਾਡੇ ਨਾਲ ਲਾਰੇ ਲਗਾਏ ਆ ਤੁਸੀਂ ਆ ਦੇਖੋ ਆ ਪੱਗਾਂ ਕੈਪਟਨ ਸਾਹਿਬ ਕਹਿੰਦੇ ਅਸੀਂ ਧੀਆਂ ਦੇ ਇੱਟਾਂ ਰੱਖਦੇ ਆ ਮੇਰੇ ਵਾਲ ਤੱਕ ਖੋਲ ਦਿੱਤੇ ਵਾਲ ਤੱਕ ਮੈਨੂੰ ਇੱਥੇ ਅਥਰੂ ਗੈਸ ਦੇ ਕੇ ਮੈਂ ਡਿੱਗ ਪਿਆ ਇੱਕ ਲੜਕੀ ਜਿਹਦੇ ਉੱਥੋਂ ਦੀ ਇਹਨਾਂ ਨੇ ਲੱਤਾਂ ਮਾਰ ਮਾਰ ਕੇ ਆਪਣੇ ਪ੍ਰਸ਼ਾਸਨ ਨੂੰ ਲੰਘਾਇਆ ਇਹਨਾਂ ਦਾ ਗੰਦਾ ਪ੍ਰਸ਼ਾਸਨ ਇਸ ਲੜਕੀ ਦੇ ਉੱਤੋਂ ਸਾਡੀ ਲੜਕੀ 'ਚੋਂ ਜੇ ਕੁਛ ਹੋ ਗਿਆ ਉਹ ਇਹਨਾਂ ਦੇ ਘਾਤਕ ਨਤੀਜੇ ਇਹਨਾਂ ਨੂੰ ਭੁਗਤਣੇ ਪੈਣਗੇ ਨੰਬਰ 2 ਤੇ ਅਸੀਂ ਇੰਸਪੈਕਟਰ ਮਹਿੰਦਰ ਸਿੰਘ ਜੀ ਨੇ ਉਹਦੇ ਲੜਕੀ ਦੇ ਠੁੱਡ ਤੱਕ ਮਾਰੇ ਲੜਕੀ ਦੇ ਉਹ ਸਾਰੀ ਕਵਰੇਜ ਸਾਡੇ ਮੀਡੀਆ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਅੱਜ ਤੋਂ ਹੁਣ ਤੋਂ ਪਹਿਲਾਂ 2 ਮਿੰਟ ਪਹਿਲਾਂ ਲੜਕੀ ਦੱਸ ਚੁੱਕੀ ਆ ਦੇਖੋ ਅੱਜ ਤੇ ਆ ਮੈਂ ਆਪਣੀ ਪੱਗ ਤੱਕ ਆਪਣੇ ਹੱਥ ਮੇਰੇ ਵਾਲ ਤੱਕ ਖੋਲ ਦਿੱਤੇ ਸੀ ਇਹਨਾਂ ਨੇ ਮੇਰੇ ਵਾਲ ਖੋਲ ਕੇ ਇਹਨਾਂ ਨੇ ਕੁੱਟਿਆ ਮੈਨੂੰ ਵਾਲ ਖੋਲ ਕੇ ਦੇਖੋ ਮੇਰੀ ਸਿੱਖੀ ਰੋਲੀ ਇਹਨਾਂ ਨੇ ਆ ਦੇਖੋ ਲੜਕੀਆਂ ਦੇ ਕੁੱਟਿਆ ਇਹਨਾਂ ਲੜਕੀਆਂ ਨੂੰ ਕੀ ਇਹਨਾਂ ਦੀ ਸਰਕਾਰ ਆਉਂਦੀ ਹੈ ਕੀ ਇਹ ਗੌਰਮੈਂਟ ਆਉਂਦੀ ਕੀ ਇਹਨਾਂ ਦੇ ਵੇਖੋ ਇਹ ਅਸੂਲ ਹੈ ਇਹਨਾਂ ਦੇ ਲੜਕੀਆਂ ਨੂੰ ਕੁੱਟਿਆ ਜਾ ਰਿਹਾ ਸਾਡੀਆਂ ਪੱਗਾਂ ਤੱਕ ਲਾ ਦਿੱਤੀਆਂ ਇਹਨਾਂ ਨੇ ਅਸੀਂ ਅੱਜ ਆਪਦੀਆਂ ਮੰਗਾਂ ਵਾਸਤੇ ਆਏ ਸੀ ਤਾਂ ਸਾਡੀ ਦੇਖੋ ਕਿਸ ਤਰ੍ਹਾਂ ਸੇਵਾ ਕੀਤੀ ਗਈ ਹੈ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ ਹਨ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਹਨ ਧੀਆਂ ਭੈਣਾਂ ਦੀਆਂ ਚੁੰਨੀਆਂ ਵੀਰਾਂ ਦੀਆਂ ਪੱਗਾਂ ਰੋਲੀਆਂ ਗਈਆਂ ਹਨ ਬੁਰੀ ਤਰ੍ਹਾਂ ਨਾਲ ਕੁੱਟਿਆ ਗਿਆ ਹੈ ਇਹ ਸਾਡੇ ਕੈਪਟਨ ਸਰਕਾਰ ਨੇ ਸਾਡੀ ਸੇਵਾ ਕੀਤੀ ਹੈ ਇਹ ਸਾਡੇ ਨਾਲ ਵਾਰ ਵਾਰ ਵਾਅਦੇ ਕਰਕੇ ਮੁੱਕਰਦੇ ਆ ਅੱਜ ਸਾਨੂੰ ਮੀਟਿੰਗ ਦਾ ਟਾਈਮ ਦਿੱਤਾ ਸੀ ਜੋ ਕਿ ਨਹੀਂ ਕਰ ਰਹੇ ਲਾਰੇ ਲੱਪੇ ਲਾ ਰਹੇ ਆ ਹੁਣ ਅਸੀਂ ਵੀ ਇਹਨਾਂ ਨਾਲ ਜਦੋਂ ਇਹ ਸਾਡੇ ਵੋਟਾਂ ਮੰਗਣ ਆਉਣਗੇ ਇਸੇ ਤਰ੍ਹਾਂ ਦੀ ਸੇਵਾ ਕਰਾਂਗੇ ਸਾਨੂੰ ਬਹੁਤ ਹੀ ਇਸ ਗੱਲ ਦਾ ਦੁੱਖ ਹੈ ਉਹ ਕੋਈ ਸਿੱਟਾ ਹੀ ਨਹੀਂ ਕਰ ਰਹੇ ਉਹ ਕਹਿੰਦੇ
ਅਸੀਂ ਗੱਲਬਾਤ ਕਰ ਰਹੇ ਹਾਂ ਉੱਥੇ ਸਾਡੇ ਬੰਦੇ ਦੀ ਜਾਨ ਜਾ ਰਹੀ ਹੈ ਜੇ ਗੱਲਬਾਤ ਹੀ ਕਰੀ ਜਾਂਦੇ ਪਏ ਆ ਸਾਡਾ ਹੀ ਐਕਸ਼ਨ ਆ ਜੇ ਨਾ ਇਹਨਾਂ ਨੇ ਕੀਤਾ ਤਾਂ ਫਿਰ ਅਸੀਂ ਟੱਪ ਜਾਵਾਂਗੇ ਕਿਉਂਕਿ ਸਾਡੀ ਇੱਕੋ ਇੱਕ ਮੰਗ ਹੈ ਸਾਡੇ ਬੰਦੇ ਦਾ ਰਾਜ ਕਰਾਇਆ खर्चा सारा चुकोगे ना क्योंकि जाने एंड पहले तो आप मोहाली मोहाली कर रहे थे अथरू कैसे मोहाली ने नहीं मारे चंडीगढ़ ने मारे देखो साथियों जो अज तुसी कीता है बेमिसाल है ओदी कोई मिसाल नहीं दे सकते इन्ना वड्डा तशद्दुद 18 साल मैं खुद संघर्षा च रही हाँ पर मैं नहीं देखा लाठीचार्ज भी देखे जेलां भी देखिया पर इन्ना वड्डा तशद्दुद जिहड़ा अज तुसी आपके सरीरां ते हंडा है यह बहुत वड्डी घटना है बहुत ही वड्डा तुसी एक घोल लड़िया उहदे लई मैं तुहानूं बड़ा सलूट करदी साथी बहुत सारे सट्टर भी हुए अपने तुहानूं पता सट्टां गंभीर वज्जियां कईआं दे जिवें सुनील दे काफी वड्डा गया उहदा फेस मलौट तों एक मुंडा कुलदीप अपना ए आई संगरूर डिस्ट्रिक्ट तों उह भी काफी सीरियस है हुण थोड़ा जिहा रिपोर्टदारी भी थोड़ा ठीक है तां देखो एस एस पी साहब कह रहे सी वी तुहानूं एड्डी वड्डी मीटिंग दवाती असीं कहा वी असीं लत्त मारदे आं बंदा बचाओ जिहड़ी इंसानियत नाते असीं इक परिवार हां ते साडा जिहड़ा फर्ज बणदा है असीं तीन जानां गवालियां चौथा साडा जिउंदा सड़ गया सी साडी मंग बोल्ड हो गई सी पर सानूं कुछ नहीं सी मिलिया किन्नियां कु कुर्बानियां इह सरकारां लैणगियां किन्नियां कु बलियां साडे तों लैणगियां अज तुसीं इक ट्रेलर दित्ता जो बहुत ही शलाघायोग है बहुत ही वधिया मैं वेख्या कुड़ियां साडे तों अगे सी अथरू गैस वजन दे बावजूद भी मैं मेरियां भैणां वेखियां कपड़े पड़ाउंदियां बरकार रुका के पानी ने मारिया पर फिर उठ के पानी वाल वधियां मैं वेखियां मैं दात दिनी हां जे संघर्षी साथियां नूं पर मैं उहनां नूं भी दात दिनी हां जिहड़े थोड़े जिहे पिछे हो गए सी चल खड़े आ पर मेरी बेनती है भी जदों अपना परिवार मरदा होवे ना उदो फिर किंतू परंतू नहीं करी दी एक कई साथी आए ਵੱਡੀ ਗਿਣਤੀ ਚ ਅੱਗੇ ਸੀ ਜਿਨ੍ਹਾਂ ਤੱਕ ਪਾਣੀ ਦੀ ਕਬੂੰਦ ਨਹੀਂ ਪਈ ਜਦੋਂ ਤੁਸੀਂ ਕਾਰਨ ਬਣ ਕੇ ਆ ਹੀ ਗਏ ਮੈਂ ਕਿਸੇ ਦੀ ਨਿਖੇਧੀ ਨਹੀਂ ਕਰਦੀ ਤੁਸੀਂ ਜਿਹੜੇ ਇੱਥੇ ਪਹੁੰਚ ਗਏ ਹੋ ਬੇਸ਼ੱਕ ਮੇਰੇ ਤੋਂ ਉੱਚਾ ਨੀਵਾਂ ਵੀ ਬੋਲਿਆ ਗਿਆ ਹੋਊਗਾ ਮੈਂ ਬੋਲੀ ਨਹੀਂ ਆ ਬੜਿਆਂ ਨੇ ਬੋਲੀ ਅੱਜ ਪਰ ਤੁਸੀਂ ਸਾਡੀ ਵੀ ਸਿਚੁਏਸ਼ਨ ਸਮਝਣ ਦੀ ਕੋਸ਼ਿਸ਼ ਕਰੋ ਜਦੋਂ ਤੁਸੀਂ ਇੱਥੇ ਪਹੁੰਚ ਹੀ ਗਏ ਤੁਸੀਂ ਉਹ ਬੈਰੀਗੇਟਰ ਤੋੜ ਕੇ ਆਏ ਹੋ ਪੋਮੇਤਾਰੀ ਫੰਨਾਂ ਦੀ ਸਹੀ ਤਦਾਰ ਨਹੀਂ ਰੱਖ ਕੇ ਆਏ ਕੰਡੇ ਸਾਰੇ ਹੰਡਾਏ ਆਏ ਹੋ ਤੇ ਅੱਧੇ ਬਾਅਦ ਤੁਸੀਂ ਆ ਚਾਰ ਲੰਡੂ ਜੇ ਵੇਖ ਕੇ ਡਰ ਗਈ ਆ ਇਹ ਕੰਮ ਗਲਤ ਹੋ ਗਿਆ ਗਿਣਤੀ ਅਨੇਕ ਸੀਗੀ ਵੀ ਆਪਾਂ ਆ ਬੈਰੀਗੇਟਰ ਬਹੁਤ ਆਰਾਮ ਨਾਲ ਤੋੜ ਸਕਦੇ ਸੀ ਪਰ ਫਿਰ ਵੀ ਆਪਾਂ ਜੋ ਕੀਤਾ ਬਹੁਤ ਹੀ ਵੱਡਾ ਐਕਸ਼ਨ ਹੈ ਇਹਨਾਂ ਨੇ ਅੱਜ ਤੁਹਾਡੇ ਨਾਲ ਅੰਗਰੇਜ਼ਾਂ ਤੇ ਅਫਗਾਨੀਆਂ ਅਫਗਾਨਾਂ ਮੁਗਲਾਂ ਤੋਂ ਵੀ ਵੱਧ ਕੇ ਕਰਤਾ ਇਹੋ ਜਿਹਾ ਕਦੇ ਨਹੀਂ ਹੋਇਆ ਅੱਤਵਾਦੀ ਸਮਝਿਆ ਗਿਆ ਤੁਹਾਨੂੰ ਜੇ ਅੱਤਵਾਦੀਆਂ ਦਾ ਜੱਥਾ ਆਉਂਦਾ ਨਾ ਸ਼ਾਇਦ ਤਾਂ ਵੀ ਇਹੋ ਜਿਹਾ ਕੁਛ ਨਹੀਂ ਸੀ ਹੋਣਾ ਇੱਕ ਗੋਲੀ ਨਹੀਂ ਚੱਲੀ ਬਾਕੀ ਕਸਰ ਨਹੀਂ ਰਹੀ ਬਹੁਤ ਦੀ ਗੱਲ ਹੈ ਇੱਕ ਗੋਲੀ ਨਹੀਂ ਚੱਲੀ ਬਾਕੀ ਕਸਰ ਨਹੀਂ ਰਹੀ ਤਾਂ ਅੱਜ ਤੁਸੀਂ ਡਟੇ ਹੋ ਮੈਨੂੰ ਪਤਾ ਹੁਣ ਵੀ ਡਟੇ ਹੋ ਪਰ ਦੇਖੋ ਗੱਲਾਂ ਵੀ ਆਪਣਾ ਗਾੜਾ ਧਰਨਾ ਮੇਰੀ ਗੱਲ ਨੂੰ ਨੱਟ ਨਾ ਲੈ ਕੇ ਜਿਹੜਾ ਲੀਡਰਸ਼ਿਪ ਲਈ ਹੈ
ਤਾਂ ਜਿਵੇਂ ਮੇਰਾ ਵੀਰ ਬਹੁਤ ਵਧੀਆ ਬੋਲ ਕੇ ਗਈ ਅਨੁਸ਼ਾਸਨ ਸਿੱਖੋ ਇਹ ਬਹੁਤ ਵੱਡੀ ਘਾਟ ਹੈ ਤੁਹਾਡੇ ਵਾਸਤੇ ਅਨੁਸ਼ਾਸਨ ਤੋਂ ਬਿਨਾਂ ਚੱਲਣ ਦਾ ਫਾਇਦਾ ਵੀ ਬਹੁਤ ਹੈ ਫਾਇਦਾ ਇਹ ਹੈ ਵੀ ਤੁਸੀਂ ਜੂਝਦੇ ਅੱਗੇ ਹੋ ਕੇ ਜੇ ਅਨੁਸ਼ਾਸਨ ਦੀਆਂ ਸੀਮਾ ਲਾ ਦਈਏ ਤਾਂ ਹਰ ਇੰਨਾ ਜੂਝਿਆ ਨਹੀਂ ਜਾਂਦਾ ਪਰ ਜਿੱਥੇ ਅਨੁਸ਼ਾਸਨ ਬਣਾਉਣਾ ਜ਼ਰੂਰੀ ਹੈ ਉੱਥੇ ਬਣਾਓ ਦੇਖੋ ਅਸੀਂ ਕਮੇਟੀ ਮੈਂਬਰ ਪਿਛਲੇ 3 ਘੰਟੇ ਤੋਂ ਥਾਂ ਲੱਭ ਰਹੇ ਹਾਂ ਵੀ ਅਸੀਂ ਮੀਟਿੰਗ ਕਿੱਥੇ ਕਰੀਏ ਸਾਨੂੰ ਥਾਂ ਹੀ ਨਹੀਂ ਦਿੰਦੇ ਤੁਸੀਂ ਅਸੀਂ ਜੇ ਬਹਿੰਦੇ ਹਾਂ ਉੱਥੇ 4 ਆ ਗਏ ਮੈਡਮ ਜੀ ਕੀ ਬਣਿਆ ਮੀਟਿੰਗ ਮਿਲ ਗਈ ਰਿਟਨ ਮਿਲ ਗਈ ਅੱਗ ਲਾਓ ਮੀਟਿੰਗਾਂ ਨੂੰ ਤੁਸੀਂ ਕੀਤਾ ਅੱਜ ਵੇਖੋ ਕੀ ਹੈ ਜੇ ਅਜੇ ਵੀ ਸਰਕਾਰ ਨਹੀਂ ਦਿੰਦੀ ਨਾ ਤਾਂ ਤੁਹਾਡੇ ਘਰਾਂ ਚ ਜਦ ਆਉਣਗੇ ਛਿੱਤਰ ਮਾਰ ਮਾਰ ਭਜਾਇਓ ਅੱਜ ਤੁਸੀਂ ਜਾਨਾਂ ਦੀ ਪਰਵਾਹ ਨਹੀਂ ਕੀਤੀ ਅੱਜ ਤੁਸੀਂ ਜਾਨ ਦੇਣ ਤੱਕ ਗਏ ਹੋ ਜੇ ਗੋਲੀਆਂ ਵੀ ਵੱਜਦੀਆਂ ਨਾ ਤਾਂ ਜਿਹੜੀ ਮੂਹਰੇ ਟੀਮ ਲੜ ਰਹੀ ਸੀ ਮੈਨੂੰ ਮੈਂ ਦੋਵੇਂ ਨਾਲ ਇਹ ਗੱਲ ਕਹਿੰਦੀ ਹਾਂ ਵੀ ਇੱਕ ਤੋੜ ਕੇ ਖਾਣੀਆਂ ਸੀ ਗੋਲੀਆਂ ਤੁਸੀਂ ਅਸੀਂ ਆਖਿਆ ਵੀ ਹੈ ਤੁਸੀਂ ਗੋਲੀਆਂ ਚਲਾਇਓ ਬੇਸ਼ੱਕ ਸਾਨੂੰ ਕੋਈ ਟੈਨਸ਼ਨ ਨਹੀਂ ਤਾਂ ਦੇਖੋ ਸਾਥੀਓ ਅਸੀਂ ਕਮੇਟੀ ਨਾਲ ਫੈਸਲਾ ਲਿਆ ਵੀ ਆਪਾਂ ਇੱਥੋਂ ਧਰਨੇ ਤੋਂ ਕਾਫੀ ਦੂਰ ਆ ਗਏ ਹਾਂ ਐਵੇਂ ਜਨਤਾ ਅਰੇਂਜ ਕਰਨਾ ਵੀ ਔਖਾ ਤੁਸੀਂ ਜੂਝੇ ਪਏ ਹੋ ਮੈਂ ਖੁਦ ਮੈਂ ਸਮਝਦੀ ਹਾਂ ਬਹੁਤ ਹੈ ਜਾਨ ਅੱਜ ਖਤਮ ਹੋ ਪਈ ਤੁਹਾਡੇ ਸਾਰਿਆਂ ਦਾ ਹੀ ਹਾਲ ਹੈ ਧਰਨੇ ਦੇ ਵਿੱਚ ਰੈਸਟ ਵੀ ਮਿਲ ਜੂ ਸਵੇਰੇ ਮੀਟਿੰਗ ਹੈ ਸਵੇਰੇ ਲਈ ਆਪਾਂ ਕਾਬਲ ਵੀ ਹੋਣਾ ਇਹ ਪੂਰਾ ਡਰਨਾ ਵੀ ਹੈ ਕਾਹਨੂੰ ਆਪਾਂ ਏਦਾਂ ਨੂੰ ਤਿੱਖੀ ਕਾਰਵਾਈ ਪਾਉਣੀ ਹੈ ਜੇ ਸਰਕਾਰ ਕੱਲ੍ਹ ਦੀ 12:30 ਦੀ ਮੀਟਿੰਗ ਵਿੱਚ ਕੋਈ ਹੱਲ ਨਹੀਂ ਦਿੰਦੀ ਮੈਨੂੰ ਨਹੀਂ ਲੱਗਦੀ ਲੱਗਦਾ ਵੀ ਇਹ ਸਰਕਾਰ ਹੁਣ ਮੀਟਿੰਗ ਤੇ ਭੱਜੂਗੀ ਭੱਜੂਗੀ ਤਾਂ ਖਾਮਿਆ ਜੇ ਭੁਗਤੂਗੀ ਤਾਂ ਸਾਥੀਆਂ ਦੀ ਆਵਾਜ਼ ਆ ਰਹੀ ਇੱਥੇ ਬੈਠੀਏ ਤਾਂ ਦੇਖੋ ਸਾਰਾ ਕੁਛ ਵਿਚਾਰਨਾ ਪੈਂਦਾ ਸਟੇਟ ਆਗੂਆਂ ਨੂੰ ਸਾਰਾ ਕੁਛ ਅਸੀਂ ਵੇਖਣਾ ਇੱਥੇ ਬਾਥਰੂਮ ਦੀ ਥਾਂ ਨਹੀਂ ਫਲੱਸ਼ ਦੀ ਥਾਂ ਨਹੀਂ ਕੋਈ ਰੋਟੀ ਨਹੀਂ ਕੋਈ ਪਾਣੀ ਨਹੀਂ ਕੋਈ ਪਾਣੀ ਨੂੰ ਤਰਸ ਰਹੇ ਹਾਂ ਮੈਂ ਖੁਦ ਤਰਸ ਰਹੀ ਹਾਂ ਠੰਡੇ ਪਾਣੀ ਨੂੰ ਇੱਥੇ ਕੁਛ ਵੀ ਹੈ ਨਹੀਂ ਉੱਥੇ ਆਪਾਂ ਮਾੜਾ ਚੰਗਾ ਅਰੇਂਜ ਕੀਤਾ ਹੋਇਆ ਮੇਰੇ ਗੁਰੂ ਘਰ ਹੈ ਅਸੀਂ ਚਾਹੁੰਦੇ ਹਾਂ ਵੀ ਅੱਜ ਵਧੀਆ ਨੀਂਦ ਲਓ ਤੁਸੀਂ ਸਰੀਰ ਮੈਨੂੰ ਪਤਾ ਸਭ ਦੇ ਟੁੱਟੇ ਡਾਂਗਾ ਬਹੁਤ ਖਾਧੀਆਂ ਮੇਰੇ ਸਾਥੀਆਂ ਨੇ ਬਹੁਤ ਜ਼ਿਆਦਾ ਡਿੱਗੀਆਂ ਭੈਣਾਂ ਸੱਟਾਂ ਵੱਜੀਆਂ ਮਾਨਸਿਕ ਤੌਰ ਤੇ ਪਰੇਸ਼ਾਨ ਹੋਈਆਂ ਤਾਂ ਰੈਸਟ ਦੀ ਵੀ ਲੋੜ ਹੈ ਆਪਾਂ ਧਰਨਾ ਖਤਮ ਕਰਕੇ ਘਰੇ ਨਹੀਂ ਚੱਲੇ ਆਪਾਂ ਬੈਠੇ ਇਹਨਾਂ ਦੀ ਹਿੱਕ ਤੇ ਹੀ ਆ ਜੇ ਮੁੱਕਰਦਾ ਹੈ ਆਪਾਂ ਖੜੇ ਹਾਂ ਆਪਾਂ ਕੋਈ ਭੱਜਣ ਨਹੀਂ ਭੱਜਣ ਵਾਲੇ ਤਾਂ ਭੱਜ ਗਏ ਸੀ ਹੁਣ ਇਹਨਾਂ ਚੋਂ ਤਾਂ ਕੋਈ ਵੀ ਭੱਜਣ ਵਾਲਾ ਹੈ ਨਹੀਂ ਇਹ ਤਾਂ ਸਾਰੇ ਉਹੀ ਖੜੇ ਆ ਜਿਹੜੇ ਮਰਨ ਨੂੰ ਤਿਆਰ ਹੈ ਤਾਂ ਅਸੀਂ ਇਹ ਫੈਸਲਾ ਕੀਤਾ ਵੀ ਆਪਾਂ ਇੱਥੋਂ ਸਮਾਪਤ ਕਰਕੇ ਤਰੀਕੇ ਨਾਲ ਸਾਥੀ ਜਿਹੜੇ ਉਹ ਠੀਕ ਹੈ ਇਲਾਜ ਦੀ ਇਹ ਜ਼ਿੰਮੇਵਾਰੀ ਚੱਕ ਰਹੀ ਹੈ ਪ੍ਰਸ਼ਾਸਨ ਆਪਾਂ ਇੱਥੋਂ ਵਧੀਆ ਤਰੀਕੇ ਨਾਲ ਸਮਾਪਤ ਕਰਕੇ ਮੀਟਿੰਗ ਮਿਲ ਗਈ ਆ ਰਿਟਨ 'ਚ ਮਿਲੀ ਹੈ 12:30 ਦੀ ਕੱਲ੍ਹ ਦੀ ਗਰੁੱਪਾਂ ਵਿੱਚ ਵੀ ਸ਼ਾਇਦ ਪੈ ਗਿਆ ਹੋਊਗਾ ਰਿਟਨ ਮੈਂ ਨਹੀਂ ਧਿਆਨ ਕੀਤਾ 12:30 ਦੀ ਕੱਲ੍ਹ ਦੀ ਮੀਟਿੰਗ ਹੈ ਉਮੀਦ ਹੈ ਵੀ ਆਉਟਪੁੱਟ ਵੀ ਨਿਕਲੂਗੀ ਕਿਉਂਕਿ ਅੱਜ ਤੁਸੀਂ ਵਰਲਡ ਲੈਵਲ ਹਾਲਾਤ ਆ ਵਰਲਡ ਲੈਵਲ ਤੇ ਤੁਹਾਡਾ ਪ੍ਰਲੇਵ ਚੱਲ ਰਹੇ ਹੋ ਤੁਸੀਂ ਬਹੁਤ ਸਾਰੇ ਰਿਸ਼ਤੇਦਾਰਾਂ ਦੇ ਫੋਨ ਆ ਗਏ ਸੁਣੇ ਨਹੀਂ ਗਏ ਲਾਈਵ ਚੱਲ ਰਹੇ ਹੋ ਤੁਸੀਂ ਕੱਪੜੇ ਪਾਤੇ ਭੈਣਾਂ ਦੇ ਮੈਂ ਕਦੇ ਨਹੀਂ ਵੇਖੇ ਕਿਸੇ ਧਰਨੇ ਚ ਮੈਂ ਭੈਣਾਂ ਬੇਪੱਤ ਹੁੰਦੀਆਂ ਨਹੀਂ ਵੇਖੀਆਂ ਮੈਂ ਇਸ ਪ੍ਰੋਗਰਾਮ ਦੇ ਵਿੱਚ ਮੇਰੀਆਂ ਭੈਣਾਂ ਵੇਖੀਆਂ ਬੇਪੱਤ ਹੁੰਦੀਆਂ ਅੱਜ ਜਿਹੜਾ ਤੁਸੀਂ ਕੀਤਾ ਮੈਂ ਕਹਿੰਦੀ ਹਾਂ ਸਿਰਾ ਲਾ ਤਾਂ ਮੈਂ ਫਿਰ ਸਲਿਊਟ ਕਰਦੀ ਹਾਂ ਸੰਘਰਸ਼ੀ ਯੋਧਿਆਂ ਨੂੰ ਪਰ ਆਪਾਂ ਇੱਥੋਂ ਵਧੀਆ ਤਰੀਕੇ ਨਾਲ ਸਾਹਮਣੇ ਕਰਕੇ ਦੇਖੋ ਕਾਰਵਾਈ ਹੁੰਦੀ ਹੈ ਮੀਡੀਆ ਚੋਣਾਂ ਹੁੰਦਾ ਲੋਕਾਂ ਚੋਣਾਂ ਹੁੰਦਾ ਤੁਸੀਂ ਅੱਜ ਆ ਗਏ ਹੋ ਇਹਦੇ ਬਾਅਦ ਜਾਨ ਦੇਣੀ ਹੈ ਕੱਲ੍ਹ ਜੇ ਨਹੀਂ ਕਰਦੇ ਤਾਂ ਆਪਾਂ ਇੱਥੋਂ ਵੀ ਗੁਰੇਜ ਨਹੀਂ ਕਰਾਂਗੇ ਤਾਂ ਜੇ ਕੋਈ ਸਾਥੀ ਕਿੰਤੂ ਪ੍ਰੰਤੂ ਕਰਦਾ ਤਾਂ ਵੀ ਸਮਝਣ ਦੀ ਕੋਸ਼ਿਸ਼ ਕਰੇ ਅਸੀਂ ਬਹੁਤ ਸਮਾਂ ਲਾ ਕੇ ਇੱਕ ਫੈਸਲਾ ਲਿਆ ਕਮੇਟੀ ਮੈਂਬਰ 5 ਆ ਦੇਖੋ 5 ਕੈਟੇਗਰੀਆਂ ਹਰ ਕੈਟੇਗਰੀ ਦਾ ਇੱਕ ਹੈਗਾ ਨੁਮਾਇੰਦਾ ਤਾਂ ਯਕੀਨ ਕਰਨਾ ਸਿੱਖੋ ਆਪਾਂ ਆਪਣੇ ਬੰਦੇ ਵੀ ਸੰਭਾਲਨੇ ਆ ਜਿਹੜੇ ਹਸਪਤਾਲ ਗਏ ਉਧਰੋਂ ਵੀ ਫੋਨ ਆ ਰਹੇ ਕਮੇਟੀ ਮੈਂਬਰ ਇੱਥੇ ਪਹੁੰਚਣ ਇੱਥੇ ਵੀ ਸਾਨੂੰ ਜ਼ਿੰਮੇਵਾਰੀ ਹੈ ਤੁਹਾਡੀ ਸਾਰਿਆਂ ਦੀ ਇੱਕ ਵੀ ਬੰਦੇ ਨੂੰ ਕੁਛ ਹੋ ਜਾਂਦਾ ਤਾਂ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਵੀ ਸਾਡੇ ਬੰਦੇ ਨਾਲ ਹੁਣ ਥੋੜ੍ਹੀ ਦੇਰ ਪਹਿਲਾਂ ਜਦੋਂ ਪਤਾ ਲੱਗਿਆ ਵੀ ਸਾਥੀ ਕੁਲਦੀਪ ਸੀਰੀਅਸ ਹੈ ਉਹਦੀ ਉਮੀਦ ਵੀ ਹੈ ਨਹੀਂ ਇੱਥੋਂ ਤੱਕ ਫੋਨ ਆਇਆ ਵੀ ਉਮੀਦ ਵੀ ਹੈ ਨਹੀਂ ਤਾਂ ਸਾਨੂੰ ਕੁਛ ਵੀ ਨਹੀਂ ਸੁੱਝਿਆ ਸਾਨੂੰ ਤਾਂ ਮੈਨੂੰ ਤਾਂ ਮੀਟਿੰਗ ਵੀ ਨਹੀਂ ਸੁੱਝੀ ਚੰਗੀ ਨਹੀਂ ਲੱਗੀ ਮੀਟਿੰਗ ਤਾਂ ਕਰਨਾ ਕੀ ਸਾਡਾ ਬੰਦਾ ਬਚਾਓ ਤਾਂ ਆਪਣੀ ਇਹੀ ਪਹਿਲੀ ਕੋਸ਼ਿਸ਼ ਹੈ ਵੀ ਜਾਨਾਂ ਜਿਹੜੀਆਂ ਆਪਾਂ ਪਹਿਲਾਂ ਬਚਾਉਣੀਆਂ ਜੇ ਸਰਕਾਰ ਕੁਰਬਾਨੀਆਂ ਤੇ ਆਉਂਦੀ ਹੈ ਤਾਂ ਆਪਾਂ ਬਹੁਤ ਪਲੈਨਿੰਗ ਨਾਲ ਚੱਲਣਾ ਫਿਰ ਬਹੁਤ ਸਿਸਟਮ ਨਾਲ ਕੁਰਬਾਨੀਆਂ ਵੀ ਦੇਵਾਂਗੇ ਪਰ ਅਸੀਂ ਪਹਿਲਾਂ ਖੜੇ ਹਾਂ ਤੁਹਾਡੇ ਕੋਲ ਵੀ ਅਸੀਂ ਖੜੇ ਹਾਂ ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ ਕੱਲ੍ਹ ਦੀ ਆਪਣੀ ਮੀਟਿੰਗ ਦੇ ਵਿੱਚ ਅਸੀਂ ਸੋਚਦੇ ਹਾਂ ਵੀ ਕੋਈ ਹੱਲ ਨਿਕਲੂਗਾ ਨਾ ਨਿਕਲਿਆ ਤਾਂ ਨਾ ਤੁਸੀਂ ਗਏ ਨਾ ਚੰਡੀਗੜ੍ਹ ਗਿਆ ਨਾ ਅਸੀਂ ਗਏ ਆਪਾਂ ਆਪਦਾ ਵੀ ਤਿੱਖਾ ਸੰਘਰਸ਼ ਕਰਾਂਗੇ
अज तुसी जरा घर ना घर ही है संताप भोगया और झुलगास मथे दे उत्ते वज्जे थोड़े आके मैं पता मैं खुद बोंदल गई सी ता साथी दे बोंदले सारे बोंदले ता मैं उन्हां नूं भी दात दिंदी आ बैरीगेटर ते जिहड़ियां मेरियां भैणां चढ़ियां अज अबोर दियां मैं सल्यूट करदी आ उन्हां दे सिर ते असीं कमेटी मैंबर खड़े आ इहो जिहे योद्धां दे भी इन्ना रोकण दे बावजूद बैरीगेटर ते चढ़ के कुड़ियां नूं हथ नहीं पाउण दित्ता पुलिस वालियां नूं भड़का भड़का सिटियां इन्हां ने ते अखीर उन्हां दे मुंडे चढ़े उन्हां ने वाला ते फड़ के धोईआं तुसीं वेख्या ना मैं वेख्या जरा सलूट वाली गल है मार वाली गल है इन्होंने ट्रेलर का पता लग गया पंजाब सरकार नू पता लग गया जो ठंडे नहीं हुए काम बिगड़ेगा तो कल जरा अपना होगा जब तक लैके उठेंगे एवं आप जाना ही नहीं यह फैसला डन है तो उठना नहीं जाना नहीं बस तुसी डटे रहो हूँ आप शांतिपूर्वक वीर जी बोलेंगे दो मिनट अजमेर भाई जी जा कोई होर बाबू बोलना चाहे तो बोलेगा उस तो बाद आप शांतिपूर्वक असी थोड़े जाने का इंतजाम कराने इन्हों तो आप धरने च पहुंचा घर नहीं जाना अज बहुत कुछ कर लिया देखो हम तरहा ना लगा दो कल आखिरी गेम है फोन कर दो भी असं तो भाई जित के मरना है तो जितेंगे जरूर जंग जारी रखियो यह नहीं हो गए अज तुम अज जो तुम तर पहने हो तो रात तुम दो तीन बजे तक पहुँच गए तो सवेरे तुम पहुँच दे तो कम ठंडा पै जाना गिनती है ना बढ़ाई रखो सवेरे कूचना जी एदो भी वीडी जनिया फौजा एदो भी वाला हड़ लिया एदो भी वाला इनकलाब लियावे इतिहास सर्ज के जावे जिम्मे अज सर्ज है डटे रहो साथ दो असं नहीं पिछे हटे असं खड़े हैं तो बराबर छुत्र भी खड़े हैं तो बराबर सारा कुछ किया नहीं किया तो दसो जिम्मेवारियां भी चकी हैं समय भी तुम झत बह गए सर तो बहन में भी समा नहीं मिले जो असं बैठ जाइए थोड़ी जी समझने की कोशिश करो साथी कह रहे इतने बहना कई साथी भावुक होके पर इतने बहना उतने बहना कोई बहुता फर्क नहीं है इतने भी उ कुछ है उतने भी उ एक तो तुम उतने भी नच रहे हो अपने उत्ते बंदे जोड़े है आप उन्होंने भी थोड़ा करिए भरोसा देिए भी असं खड़े हाँ असं सारे ठीक ठाक हाँ वधिया हौसले च चलीए आप अपने धरने कामयाब बनाइए कल भी अपनी गेम रहेगी मेरे हिसाब न तो जे कल तो बाद कार्रवाई पाने सरकार मजबूर करती है तो आप हर दिन पिछे जय जनता जय संघर्ष।